हाँ जी दोस्तों ते सज्जनों उंज ते रब ने इस कायनात दे विच कोई भी चीज़ बेमकसद नहीं बनाई। जिते खुदा ने बेशुमार चीज़ां बनाईयां ने उत्थे खुदा ने कई कई रंगां दे नगीने भी बनाए ने। इन्हां पत्थरां दी की हकीकत है, ये पत्थर क्यों लोग पहनते ने, क्यों लोग पसंद करते ने, इन्हां दीआं कीमतां किन्नियां ने, ये क्यों पाना चाहिए है। इस हवाले नाल नगीना मार्केट लाहौर दी जिहड़ी मरूफ मार्केट है उहदे नगीना फरोश मौला जट साडे नाल ने। अज असीं मौला जट नाल गल करांगे और उहनां नूं पुछांगे कि वह दसन कि नगीनिया की की हकीकत है, क्यों लोग नगीने पाना पसंद करते हैं। जी अस्सलाम वालेकुम। बिस्मिल्लाह वालेकुम सलाम। की हाल है जी भाजी, ठीक हो? शुक्र है रब दा। ए दसो मौला जट साहब जी, सर इन नगीने जिहड़े ने क्यों लोग पसंद करते हैं? जी नगीने लोग इस वास्ते पहनते हैं जी कि पहला नंबर ते नगा ने पत्थर ने कलमा पढ़िया। अबू जेल दे हाथ दे विच कैंकरियां सन पत्थर दियाँ, तो नबी पाक सल्लल्लाहु अलैहि वसल्लम ने कहा भी जे तुसी मुसलमाना दे सच्चे नबी हो तो दसो मेरी मुठ दे विच की है। सरकार ने फरमाया असी दसीए कि ये चीज़ तेरी मुठ दे विच बोले, खुद ये दसे मैं की हाँ। उन्हें कहा जी अगर ये चीज़ दसे तो फिर होर भी बहुत वधिया गल आ। उन्हें कहा यो चीज़ दसेगी, दसो भी तुसी इहदी मुठ दे विच की जे। तो पत्थर ने कलमा पढ़ लिया, ला इलाहा इल्लल्लाह मुहम्मद रसूलुल्लाह। पत्थर हो गया कलमा पढ़ के पाक, जिस तरह कोई गैर मजहब बंदा कलमा पढ़ के मुसलमान हो जाता है, पत्थर पाक हो गया। तो दुनिया ने पत्थर नूं पहनना शुरू कर दिता। कोई मरजान पहनता है, कोई यकूत पहनता है, कोई हकीक पहनता है, कोई फुकराज पहनता है, बेशुमार किस्मां ने पत्थरां दियां। दूसरी गल है, गल होंदी जिहड़ी मौत बेर होवे पक्की गल होवे। दूसरी गल है कि कुरान पाक दे विच पत्थरां दा जिक्र है। तीसरी गल है कि साडे नबियां पाकां ने पत्थर पहने आ। तो कई लोग सुन्नत समझ के पहन लेंदे ने, कुछ शौक समझ के पहन लेंदे ने, किसी का कोई अपने दिल का इरादा हुंदा जो उहदे दिल दे विच उह चीज़ समझ के पहन लैंदा। तो जो भी दुनिया के चीज़ बनी है ना जी, किसी मकसद वास्ते बनी है, बेमकसद कोई चीज़ नहीं। ये दसो अपना हैदर साहब जी कि मौला जट साहब, मौला जट हैदरी साहब, मौला जट हैदरी साहब, ये दसो जी कि ये पत्थर जड़े ने जी इन्हों का कोई किस्मत नाल भी तलक हुंदा? देखो जी, किस्मत बनवाउण वाला बैठा उपर सोहना रब। मैं जिहड़ी अर्ज कीती है ना, जिहो जिहा कोई ज़ेहन रख के पहनेगा उहो जिहा ही अल्लाह पाक उहनूं सिला दे देगा। मैं तो यह गल कहांगा कि नफ़ा नुकसान मेरा मालिक दे सकदा, होर कोई नहीं दे सकदा। नफ़े नुकसान का मालिक मेरा अल्लाह है। पत्थर पहनो, वेखो जी असल नकल का फर्क हुंदा है। एक बंदा देसी घ्यो खांदा है, वह किलो घ्यो खांदा जां दो किलो तो उहदे ते असर हो जांदा। अगर वह डालडा खांदा जां तेल खांदा है तो कहे जी मेरे ते असर नहीं होया, उहने देसी घ्यो खाधा ही नहीं, असर उहदे ते की होवे। लोग अजकल चाइना के पत्थर पहन लेंदे ने, कोई 10 रुपए का लै के, कोई 20 रुपए का, कोई फायदा नहीं हासिल हुंदा। जेडे असल पत्थर ने, असल पत्थरों के फायदा होंदा है, वह बहुत लोग घट लेंदे ने, इसलिए कि वह महंगे होंदे ने। जनाब सलोन का नीलम हो गया, यकूत हो गया, फुकराज हो गया, ये पत्थर महंगे आ। इन्हों के हम शकल जे पत्थर ने चल पे ने दो नंबर चाइना वाले। बहुते लोग चाइना का पत्थर लैके अपने घर में चल जाते हैं, वो फिर असर उसर एडा हों कोई नहीं, शीशा प्लास्टिक हों, कहते यार साडा तो फायदा कोई नहीं होया। यार फायदा तो होएगा जो असल चीज़ लैके अपने हाथ च पाओगे या गल च पाओगे। ਇਹਦਾ ਮਤਲਬ ਇਹ ਆ ਜੀ ਪੱਥਰ ਜਿਹੜੇ ਨੇ ਇਹ ਅਸਰ ਰੱਖਦੇ ਨੇ ਅੱਲਾਹ ਦੇ ਹੁਕਮ ਨਾਲ। ਕੋਈ ਵੀ ਦੁਨੀਆ ਦੀ ਸ਼ੈ ਆਈ ਨਾ ਉਹਦੇ ਵਿੱਚ ਕੋਈ ਨਾ ਕੋਈ ਅਸਰ ਹੈ, ਅੱਲਾਹ ਪਾਕ ਨੇ ਬੇਮਕਸਦ ਕੋਈ ਚੀਜ਼ ਬਣਾ ਕੇ ਭੇਜੀ ਨਹੀਂ। ਅੱਛਾ ਇਹ ਵੀ ਹੁੰਦਾ ਕਿ ਕੋਈ ਪੱਥਰ ਰਾਸ ਨਾ? ਵੇਖੋ ਜੀ, ਹਰ ਬੰਦੇ ਦਾ ਆਪੋ ਆਪਣਾ ਦੇਹ ਹੁੰਦਾ। ਕਈ ਬੰਦੇ ਪੱਥਰ ਲੈ ਕੇ ਚਲੇ ਜਾਂਦੇ ਨੇ, ਅਗਲੇ ਦਿਨ ਉਹ ਕਾਰ ਖਰੀਦ ਲੈਂਦੇ ਆ। ਹੁਣ ਕਈਆਂ ਦਾ ਦੇਹ ਹੁੰਦਾ ਜੀ ਇਹ ਪੱਥਰ ਦੀ ਵਜ੍ਹਾ ਨਾਲ ਮੈਨੂੰ ਕਾਰ ਮਿਲੀ ਆ, ਕਈਆਂ ਦਾ ਦੇਹ ਹੁੰਦਾ ਨਹੀਂ ਪੱਥਰ ਨਹੀਂ ਇਹ ਮੇਰੇ ਅੱਲਾਹ ਨੇ ਦਿੱਤਾ ਸਭ ਕੁਛ। ਹਰ ਇਨਸਾਨ ਦਾ ਆਪਣਾ ਹਰ ਬੰਦੇ ਦਾ ਆਪੋ ਆਪਣਾ ਜ਼ੇਹਨ ਹੈ। ਮੈਂ ਵੀ ਇਹ ਗੱਲ ਕਹਾਂਗਾ ਕਿ ਜੋ ਕਰਦਾ ਅੱਲਾਹ ਪਾਕ ਕਰਦਾ, ਉਹਦੇ ਤੋਂ ਸਵਾ ਕੋਈ ਨਹੀਂ ਕਰਦਾ। ਅਤੇ ਫਿਰ ਮੌਲਾ ਜੱਟ ਸਾਹਿਬ ਇਹ ਦੱਸੋ ਕਿ ਤੁਹਾਡੇ ਕੋਲ ਜਿਹੜੇ ਲੋਕ ਆਉਂਦੇ ਨੇ ਜੀ, ਤੁਸੀਂ ਉਹਨਾਂ ਦੇ ਨਾਵਾਂ ਦੇ ਨਾਲ ਇਹਨੂੰ ਮੈਚ ਕਰਦੇ ਹੋ? ਜੀ ਜੀ ਜੀ, ਬੁਲਾਉਂਦੇ ਹੋ ਪੱਥਰਾਂ ਨੂੰ ਜੋੜਦੇ ਹੋ ਜੀ, ਅਤੇ ਫਿਰ ਲੋਕਾਂ ਨੂੰ ਦਿੰਦੇ ਕਿ ਤੁਸੀਂ ਉਹਨਾਂ ਨੂੰ ਕੋਈ ਚੱਕਰ ਦਿੰਦੇ? ਨਹੀਂ ਨਹੀਂ ਨਹੀਂ, ਚੱਕਰ ਨਹੀਂ ਦਿੰਦੇ ਉਹ ਲੋਕਾਂ ਕੋਲੋਂ ਨਾ, ਬਾਬਿਆਂ ਕੋਲੋਂ ਪੁੱਛ ਕੇ ਆਉਂਦੇ ਨੇ ਜਿਹੜੇ ਉਹ ਇਲਮ ਜਾਣਦੇ ਆ ਨਾ, ਉਹਨਾਂ ਕੋਲੋਂ ਪੁੱਛ ਕੇ ਆਉਂਦੇ ਕਿ ਅਸੀਂ ਪੱਥਰ ਕਿਹੜਾ ਪਹਿਨੀਏ। ਉਹ ਫਿਰ ਮੇਰੇ ਕੋਲ ਆ ਜਾਂਦੇ ਕਿ ਬਾਬਾ ਮੌਲਾ ਜੱਟ ਜੀ ਇਹ ਪੱਥਰ ਮੈਨੂੰ ਦੱਸਿਆ ਕਿਸੇ ਬਾਬੇ ਨੇ, ਉਹ ਸਾਨੂੰ ਦੇ ਦਿਓ। ਮੈਂ ਫਿਰ ਪੁੱਛ ਲੈਣਾ ਭਾਈ ਅਸਲ ਚਾਹੀਦਾ ਕਿ ਹਲਕਾ ਫੁਲਕਾ ਚਾਹੀਦਾ, ਤਾਂ ਹੋਰ ਕਿਸੇ ਕੋਲ ਲੈ ਲਓ। ਜੇ ਅਸਲ ਚਾਹੀਦਾ ਤਾਂ ਮੇਰੇ ਕੋਲ ਲੈ ਲਓ। ਉਹ ਫਿਰ ਜਿਹਨੂੰ ਅਸਲ ਦੀ ਜ਼ਰੂਰਤ ਹੁੰਦੀ ਹੈ ਨਾ, ਜੋ ਮੇਰੇ ਕੋਲ ਲੈ ਲੈਂਦਾ। ਉਂਝ ਜਿਹੜੀ ਸਾਡੀ ਮੰਡੀ ਹੈ ਨਾ ਜੀ ਨਗਾਂ ਦੀ, ਇਹਦੇ ਵਿੱਚ ਬਹੁਤੇ ਲੋਕ ਆਉਂਦੇ ਆ, ਮੇਲਿਆਂ 'ਤੇ ਵੇਚਣ ਲਈ ਖੜ੍ਹਦੇ ਨੇ ਨਾਗ।
अपनी रोजी कमाते हैं। कोई 2000 दे लै गया, कोई 5000 दे लै गया, जाके कोई 10000 वट ले आया, कोई 20000 वट ले आया, किस्मत बरात दे सौदे। जिन्हें असल पत्थर लैना हुंदा है वो बाबियां को चिट बनवा के लिया के मैनू विखाउंदा है। कुछ मेरे को भी कार्ड हुंदे नाम दा, पहले हरफ दा हिसाब मेरे को हैगा, वो पहला हरफ देखो अपने नाम दा ते अगे पत्थर लिखिया हुंदा, वो भी अदद कढ के असीं रखे आ। ਇਹ ਗੱਲਬਾਤ ਜੀ। ਤੇ ਇਹ ਵੀ ਆਪਣਾ ਬਾਬਿਆਂ ਨਾਲ ਵੀ ਤਾਲਕ ਹੈਗਾ? ਨਹੀਂ, ਸਾਡਾ ਨਹੀਂ ਬਾਬਿਆਂ ਨਾਲ ਤਾਲਕ, ਦੁਨੀਆ ਦਾ ਤਾਂ ਹੈ ਨਾ। ਜਦੋਂ ਤੱਕ ਦੁਨੀਆ ਰਹੇਗੀ ਚੰਗਾ ਬੰਦਾ ਮਾੜਾ ਚੰਗਾ ਬੰਦਾ ਰਹੇਗਾ, ਕਿਸੇ ਨੂੰ ਕੋਈ ਗੱਲ ਦੱਸਣ ਵਾਲਾ, ਕਿਸੇ ਨੂੰ ਕੋਈ ਪੁੱਛਣ ਵਾਲਾ, ਦੁਨੀਆ 'ਚ ਹੋਈ ਜੀ, ਪੂਰੀ ਦੁਨੀਆ 'ਚ ਇਹੋ ਕੰਮ ਚੱਲ ਰਿਹਾ। ਜਿਹੜੇ 2 ਨੰਬਰ ਬਾਬੇ ਉਹ ਫੜੇ ਜਾ ਰਹੇ ਨੇ, ਜਿਹੜੇ 1 ਨੰਬਰ ਨੇ ਅੱਲਾ ਦੇ ਹੁਕਮ ਨਾਲ ਰਹਿਣਗੇ, ਦੀਵੇ ਬਲਦੇ ਰਹਿਣਗੇ ਉਹਨਾਂ ਦੇ, ਨਾ ਵਜ਼ੀਰਾਂ ਦੇ ਨਾ ਅਮੀਰਾਂ ਦੇ, ਸਦਾ ਦੀਵੇ ਬਲਦੇ ਰਹਿਣ ਫਕੀਰਾਂ ਦੇ। ਜਿਹੜਾ ਅਸਲ ਫਕੀਰ ਉਹ ਤਾਂ ਲੱਭਦਾ ਹੀ ਨਹੀਂ, ਬਹੁਤ ਘੱਟ ਲੱਭਦਾ। ਅਤੇ ਜੇ ਸਾਡੇ ਕੋਈ, ਅਸੀਂ ਆਪ ਖੁਦ ਮਾਨੀ ਲੋਕ ਹਾਂ, ਹਰ ਦਰਬਾਰ 'ਤੇ ਜਾਣ ਵਾਲੇ ਹਾਂ, ਕਲੰਦਰ ਪਾਕ, ਬਰੀ ਇਮਾਮ, ਦਾਤਾ ਸਾਹਿਬ 'ਤੇ ਅਸੀਂ ਕਦਮਾਂ 'ਚ ਬੈਠੇ ਹਾਂ। ਜਿਹੜਾ ਮੇਲਾ ਆਉਂਦਾ ਅਸੀਂ ਮੇਲਿਆਂ 'ਤੇ ਵੀ ਜਾਂਦੇ ਰਹੇ ਹਾਂ, ਹੁਣ ਜਰਾ ਮੇਲੇ ਘੱਟ ਕਰ ਦਿੱਤੇ ਅਸੀਂ। ਇਹ ਗੱਲਬਾਤ ਹੈ ਜੀ, ਮੇਲਿਆਂ 'ਤੇ ਵੀ ਦੁਨੀਆ ਸਾਡੇ ਕੋਲ ਖਰੀਦਦੀ ਹੈ। ਬਸ ਇਸੇ ਤਰ੍ਹਾਂ ਜੀ, ਜਿਵੇਂ ਜਿਵੇਂ ਜ਼ਿਆਦਾ ਲੋਕ ਮੇਰੇ ਕੋਲ ਸਟੂਡੀਓ ਵਾਲੇ ਵੀ ਆ ਜਾਂਦੇ ਨੇ, ਐਕਟਰ ਲੋਕ, ਉਹ ਮੇਰੇ ਵਾਕਫ ਨੇ ਇਸ ਵਾਸਤੇ ਕਿ ਵੀ ਸਾਡਾ ਐਕਟਰ ਭਰਾ ਵਾ, ਫਾਰਗ ਟਾਈਮ ਮੈਂ ਆਪਣੀ ਐਕਟਿੰਗ ਵੀ ਕਰਦਾ ਸਟੂਡੀਓ ਜਾ ਕੇ, ਡਰਾਮਿਆਂ 'ਚ, ਫਿਲਮਾਂ 'ਚ, ਜਿੱਥੇ ਵੀ ਹੋਵੇ ਕੰਮ। ਫਿਲਮ ਦੇ ਵਿੱਚ ਮੌਲਾ ਜੱਟ ਦਾ ਕਿਰਦਾਰ ਕੀਤਾ ਸੀ ਤੇ ਸਾਡਾ ਨਾਂ ਪੱਕਾ ਹੋ ਗਿਆ ਮੌਲਾ ਜੱਟ। ਵੈਸੇ ਮੇਰਾ ਨਾਮ ਮੁਹੰਮਦ ਸ਼ਫੀ ਜੱਟ ਹੈ, ਸਾਹੀਵਾਲ ਸ਼ਹਿਰ ਨਾਲ ਮੇਰਾ ਤਲਕ, ਮਿੰਟ ਗੁੰਬਰੀ ਸਾਹੀਵਾਲ ਜੀ। ਅੱਛਾ, ਆਖਰ ਤੇ ਕੋਈ ਪੈਗਾਮ ਦੇਣਾ ਚਾਹੋ ਆਪਣੇ ਕਿੰਨਾ ਨੂੰ, ਲੋਕਾਂ ਨੂੰ ਜਿਹੜੇ ਤੁਹਾਡੇ ਕੋਲ ਆਉਂਦੇ ਨੇ, ਜਾਂ ਕੌਮ ਨੂੰ ਪੈਗਾਮ? ਕੌਮ ਨੂੰ ਪੈਗਾਮ ਮੇਰਾ ਇਹੋ ਹੀ ਹੁੰਦਾ ਕਿ ਆਪਣੇ ਮਾਂ ਬਾਪ ਦੀ ਖਿਦਮਤ ਕਰੋ, ਅੱਛੇ ਕੰਮ ਕਰੋ, ਅੱਛਾ ਕੰਮ ਕਰੋਗੇ ਤਾਂ ਫਾਇਦਾ ਹੋਏਗਾ। ਨਸਲ ਜਿਨ੍ਹਾਂ ਦੀ ਚੰਗੀ ਹੋਵੇ ਉਹੋ ਹੀ ਕਰਨ ਵਫਾਵਾਂ ਲੋਕੋ, ਬੇ ਨਸਲੇ ਨਾ ਸੰਗੀ ਹੋਣ, ਇਹੋ ਮੈਂ ਕਰਾਂ ਦੁਆਵਾਂ ਲੋਕ। ਚੰਗਾ ਬੰਦਾ ਚੰਗਾ ਕੰਮ ਕਰੇਗਾ, ਮਾੜਾ ਬੰਦਾ ਮਾੜਾ ਕੰਮ ਕਰੇਗਾ, ਜੈਸਾ ਖੂਨ ਹੋਏਗਾ ਵੈਸਾ ਹੀ ਉਹ ਕੰਮ ਕਰੇਗਾ। ਨਸਲ ਜਿਨ੍ਹਾਂ ਦੀ ਚੰਗੀ ਹੋਵੇ ਉਹੋ ਹੀ ਕਰਨ ਵਫਾਵਾਂ ਲੋਕੋ, ਨਸਲ ਜਿਨ੍ਹਾਂ ਦੀ ਚੰਗੀ ਹੋਵੇ ਉਹੋ ਹੀ ਕਰਨ ਵਫਾਵਾਂ ਲੋਕੋ, ਬੇ ਨਸਲੇ ਨਾ ਸੰਗੀ ਹੋਵਣ, ਇਹੋ ਹੀ ਕਰਾਂ ਦੁਆਵਾਂ ਲੋਕੋ। ਇਹ ਸਨ ਮੌਲਾ ਜੱਟ, ਜਿਹੜੇ ਨਗੀਨਾ ਫਰੋਸ਼ ਨੇ ਔਰ ਲੋਕਾਂ ਨੂੰ ਉਹਨਾਂ ਦੇ ਨਾਵਾਂ ਦੇ ਮੁਤਾਬਕ ਨਗੀਨੇ ਫਰੋਖਤ ਕਰਦੇ ਨੇ। ਅੱਜ ਸਾਡੇ ਨਾਲ ਸਨ, ਉਹਨਾਂ ਕੋਲੋਂ ਨਗੀਨਿਆਂ ਦੇ ਹਵਾਲਿਆਂ ਨਾਲ ਸਾਂ ਕਈ ਗੱਲਾਂ ਸੁਣੀਆਂ, ਔਰ ਯਕੀਨਨ ਉਹ ਸਾਡੇ ਨਾਜ਼ਰੀਨ ਜਿਹੜੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ ਉਹ ਇਹਨਾਂ ਕੋਲ ਆਉਣਗੇ, ਔਰ ਅਗਰ ਉਹ ਨਗੀਨਿਆਂ ਨੂੰ ਪਹਿਨਣਾ ਪਸੰਦ ਕਰਦੇ ਨੇ, ਨਗੀਨੇ ਸਿਰਫ ਕਿਸਮਤ ਹੀ ਨਹੀਂ ਬਦਲਦੇ ਬਲਕਿ ਨਗੀਨੇ 'ਤੇ ਪਾਏ ਜਾਂਦੇ ਨੇ ਖੂਬਸੂਰਤੀ ਦੇ ਵਾਸਤੇ, ਮੁਕੱਦਰ 'ਤੇ ਸਾਡੇ ਰੱਬ ਨੇ ਬਦਲਣਾ ਹੁੰਦਾ ਹੈ। ਅਤੇ ਮੇਰਾ ਯਕੀਨ ਹੈ ਕਿ ਤਮਾਮ ਲੋਕ ਨਗੀਨਿਆਂ ਦੇ ਉੱਤੇ ਇਮਾਨ ਪੱਕਾ ਕਰਨ ਦੀ ਬਜਾਏ ਉਹਨੂੰ ਸਿਰਫ ਸ਼ੌਕ ਨਾਲ ਪਾਣਗੇ ਅਤੇ ਆਪਣਾ ਇਮਾਨ ਜਿਹੜਾ ਸਿਰਫ ਔਰ ਸਿਰਫ ਆਪਣੇ ਰੱਬ ਦੇ ਉੱਤੇ ਰੱਖਣਗੇ। ਕੈਮਰਾਮੈਨ ਅਬਦੁੱਲਾ ਸੁਲਤਾਨੀ ਦੇ ਨਾਲ ਆਦਿਲ ਰਜ਼ਾ, ਸਟਾਰ 3 ਨਿਊਜ਼, ਲਾਹੌਰ। ਪਾਕਿਸਤਾਨ ਜ਼ਿੰਦਾਬਾਦ।